श्री अकाल स्वागत है तुहाडा सारिਆਂ ਦਾ ਸਾਡੀ ਇਸ ਖਾਸ ਪੇਸ਼ਕਸ਼ ਦੇ ਵਿੱਚ ਮੈਂ ਹਾਂ ਰੁਪਿੰਦਰ ਕੌਰ 24 ਅਕਤੂਬਰ ਨੂੰ ontario ਦੀਆਂ ਮਿਊਨਿਸਪਲ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਸ ਵਾਰ 40 ਦੇ ਕਰੀਬ ਪੰਜਾਬੀ ਚਿਹਰੇ ਚੋਣ ਮੈਦਾਨ ਵਿੱਚ ਨੇ ਗੱਲ ਬ੍ਰੈਂਪਟਨ ਦੀ ਕਰੀਏ ਤਾਂ ਬ੍ਰੈਂਪਟਨ ਦੇ ਵਾਰਡ ਨੰਬਰ 7 ਤੇ 8 ਤੋਂ ਇਸ ਵੇਲੇ ਸਭ ਤੋਂ ਜ਼ਿਆਦਾ कैंडीडेट सिटी काउंसलर ਲਈ ਅੱਗੇ ਆਏ ਨੇ ਇਹਨਾਂ ਵਿੱਚੋਂ ਇੱਕ ਨਾਂ ਹੈ ਜਸਕਰਨ ਸੰਧੂ ਜੋ ਕਮਿਊਨਿਟੀ ਦਾ ਜਾਣਾ ਪਛਾਣਾ ਚਿਹਰਾ ਵੀ ਹੈ ਕੀ ਹੈ ਉਹਨਾਂ ਦਾ ਇਲੈਕਸ਼ਨ ਪਲੇਟਫਾਰਮ ਇਸ ਸੰਬੰਧੀ ਗੱਲਬਾਤ ਕਰਨ ਲਈ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਜਸਕਰਨ ਸੰਧੂ ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਜੀ ਸਤਿ ਸ਼੍ਰੀ ਅਕਾਲ ਜੀ ਤੇ ਬਹੁਤ ਬਹੁਤ ਥੈਂਕ ਯੂ ਬੁਲਾਉਣ ਲਈ ਇੱਥੇ ਪੀਟੀਸੀ ਦੇ ਅੱਜ जी जसकरण जी ਅਸੀਂ ਤੁਹਾਨੂੰ ਜਾਣਦੇ ਹਾਂ ਤੁਸੀਂ ਕਿਉਂਕਿ ਕਈ ਪੋਲੀਟੀਕਲ ਮੁੱਦੇ ਤੇ ਹਮੇਸ਼ਾ ਐਥਨਿਕ ਮੀਡੀਆ ਵਿੱਚ ਮੇਨਸਟ੍ਰੀਮ ਮੀਡੀਆ ਵਿੱਚ ਅੱਗੇ ਰਹੇ ਹੋ ਬਟ ਇੱਕ ਵਾਰ ਸਾਡੇ ਵੋਟਰਸ ਲਈ ਤੁਸੀਂ ਥੋੜਾ ਆਪਣਾ ਬੈਕਗ੍ਰਾਉਂਡ ਆਪਣੀ ਜਰਨੀ ਬਾਰੇ ਦੱਸੋ ਹਾਂਜੀ ਮੇਰਾ ਨਾਮ ਜਸਕਰਨ ਸੰਧੂ ਹੈ ਜੀ ਤੇ ਪਿਛਲੇ 10 ਸਾਲ ਤੋਂ ਮੈਂ ਲਾਅ ਪ੍ਰੈਕਟਿਸ ਕਰਦਾ ਜੀ ਇੱਥੇ ਬ੍ਰੈਂਪਟਨ 'ਚ ਐਸ ਮੈਂ ਹੈਗਾ ਬੋਰਨ ਐਂਡ ਰੇਜ਼ਡ ਇਨ ਦ ਸਿਟੀ ਆਫ ਬ੍ਰੈਂਪਟਨ ਤੇ ਲਾਅ ਪ੍ਰੈਕਟਿਸ ਦੇ ਨਾਲ ਹੋਰ ਵੀ ਆਪਣੇ ਕੰਮ ਕੀਤੇ ਜੀ 2 ਸਾਲ ਮੈਂ ਵਰਲਡ ਸਿੱਖ ਆਰਗੇਨਾਈਜੇਸ਼ਨ ਨਾਲ ਕੰਮ ਕੀਤਾ 1 ਸਾਲ ਵਿੱਚ ਉੱਥੇ ਮੈਂ ਐਗਜ਼ੈਕਟਿਵ ਡਾਇਰੈਕਟਰ ਵੀ ਸੀ ਤੇ ਉਸ ਟਾਈਮ ਅਸੀਂ ਕਾਫੀ ਡਿਫਰੈਂਟ ਇਨੀਸ਼ੀਏਟਿਵਸ ਸ਼ੁਰੂ ਕੀਤੀਆਂ ਸੀ ਉਦੋਂ ਇੱਕ ਹੈਗਾ ਜਿਵੇਂ ਸਿੱਖ ਫੈਮਿਲੀ ਹੈਲਪਲਾਈਨ ਜਾਂ ਸਿੱਖ ਯੂਥ ਲੀਡਰਸ਼ਿਪ ਇੰਸਟੀਟਿਊਟ ਉਸ ਤੋਂ ਇਲਾਵਾ ਮੈਂ ਮੇਅਰਸ ਆਫਿਸ ਵੀ ਕੰਮ ਕੀਤਾ ਸੀ 1.5 ਸਾਲ ਲਈ ਉਦੋਂ ਮੇਅਰ ਜੈਫਰੀ ਸੀ ਤੇ ਉਸ ਟਾਈਮ ਤੇ ਐਟ ਦੀ ਐਂਡ ਮੇਰਾ ਰੋਲ ਸੀ ਹੈਗਾ ਸੀਨੀਅਰ ਐਡਵਾਈਜ਼ਰ ਤੇ ਉਹਦੀ ਜਿਹੜੀ ਰਿਸਪੌਂਸਿਬਿਲਿਟੀ ਸੀ ਮੇਰੀ ਇੱਕ ਸੀ ਯੂਨੀਵਰਸਿਟੀ ਫਾਈਲ ਤੇ ਉਦੋਂ ਹੋਰ ਵੀ ਸੀ ਇੱਕ ਮੁੰਡਾ ਸ਼੍ਰੀ ਰਾਮਨ ਅਸੀਂ 2 ਜਣੇ ਫਿਰ ਯੂਨੀਵਰਸਿਟੀ ਫਾਈਲ ਦੀ ਕਾਫੀ ਕੰਮ ਕੀਤਾ ਸੀ ਉੱਤੇ and we also launched what was known as the Global Cybersecurity Institute ਹੁਣ Cyber Secure Catalyst ਉਹਨੂੰ ਕਹਿੰਦੇ ਆ ਤੇ ਹੋਰ ਉਸ ਤੋਂ ਇਲਾਵਾ ਅਸੀਂ ਕਾਫੀ ਐਕਟਿਵ ਹੈਗੇ ਕਮਿਊਨਿਟੀ 'ਚ ਵੱਖਰੇ ਵੱਖਰੇ ਇਨੀਸ਼ੀਏਟਿਵਸ ਨਾਲ ਅਸੀਂ ਜੁੜੇ ਆ ਤੇ ਨਾਲ ਇੱਕ ਹਾਕੀ ਫॉर ਹਿਊਮੈਨਿਟੀ ਵੀ ਸ਼ੁਰੂ ਕੀਤਾ ਸੀ 7 ਸਾਲ ਪਹਿਲਾਂ ਇਟਸ ਵਨ ਆਫ ਦ ਲਾਰਜੈਸਟ ਹਾਕੀ ਟੂਰਨਾਮੈਂਟਸ ਚੈਰਿਟੀ ਟੂਰਨਾਮੈਂਟਸ ਇਨ ਕੈਨੇਡਾ ਨਾਓ ਸੋ ਵੀ ਆਰ ਆਲਵੇਜ਼ ਐਕਟਿਵ ਔਨ ਦ ਗਰਾਊਂਡ ਸ਼ੋਰ ਜੇ ਹੁਣ ਤੁਸੀਂ ਕੰਟੈਸਟ ਕਰ ਰਹੇ ਹੋ ਸਿਟੀ ਕਾਉਂਸਲਰ ਲਈ ਵਾਰਡ ਨੰਬਰ 7 ਤੇ 8 ਤੋਂ ਇੱਕ ਲੰਬੀ ਲਿਸਟ ਜ਼ਾਹਿਰ ਤੌਰ ਤੇ ਸਿਟੀ ਕਾਉਂਸਲ ਕੈਂਡੀਡੇਟਸ ਦੀ ਹੈਗੀ ਹੈ ਤੁਸੀਂ ਕਿਵੇਂ ਮਨ ਬਣਾਇਆ ਕਿ ਤੁਹਾਨੂੰ ਸਿਟੀ ਕਾਉਂਸਲ ਲਈ ਅੱਗੇ ਆਉਣਾ ਚਾਹੀਦਾ ਹੁਣ ਜੇ ਪਿਛਲੇ 10-15 ਸਾਲ ਤੋਂ ਅਸੀਂ ਕਾਫੀ ਐਕਟਿਵ ਹੈਗੇ ਨਾ ਕਮਿਊਨਿਟੀ ਲੈਵਲ ਤੇ ਤੇ ਮੇਰੇ ਖਿਆਲ ਸੀ ਹੁਣ ਅਸੀਂ ਸਿਟੀ ਹਾਲ 'ਚ ਕਰਕੇ ਵੀ ਕੰਮ ਕਰੀਏ ਹੁਣ ਤੇ ਗਾਂ ਅਗਲਾ ਸਟੈਪ ਲਈਏ ਤੇ ਬਿਕਾਜ਼ ਕਮਿਊਨਿਟੀ ਬਹੁਤ ਜ਼ਰੂਰੀ ਆ ਵੈਸੇ ਆਪਣੀ ਕਮਿਊਨਿਟੀ ਆਰਗੇਨਾਈਜੇਸ਼ਨਸ ਜਿਹਨੂੰ ਅਸੀਂ ਥਰਡ ਪਾਰਟੀ ਐਡਵੋਕੇਸੀ ਕਹਿੰਦੇ ਆ ਜਿਹੜਾ ਕੰਮ ਉੱਥੇ ਹੁੰਦਾ ਆ ਹੋਰ ਕਿਤੇ ਨਹੀਂ ਹੁੰਦਾ ਤੇ ਉਹਦੇ ਨਾਲ ਚੇਂਜਸ ਬਹੁਤ ਹੁੰਦੀਆਂ ਪਰ ਸਿਟੀ ਹਾਲ 'ਚ ਵੀ ਆਪਣੇ ਵਧੀਆ ਰੈਪਰੈਜ਼ੈਂਟੇਸ਼ਨ ਦੀ ਲੋੜ ਆ ਤੇ ਖਾਸ ਕਰ ਅਸੀਂ ਦੇਖ ਲਿਆ ਪਿਛਲੇ 4-8 ਸਾਲ ਤੋਂ ਉੱਥੇ ਕਮੀ ਹੈ ਇੱਕ ਤੇ ਸੋ ਆਈ ਵਾਂਟਡ ਟੂ ਗੋ ਰੈਪਰੈਜ਼ੈਂਟ ਦ ਪੀਪਲ ਆਫ ਮਾਈ ਸਿਟੀ ਸਟਰੋਂਗਲੀ ਵਿਦਿਨ ਸਿਟੀ ਹਾਲ ਤੁਹਾਡਾ ਇਲੈਕਸ਼ਨ ਪਲੇਟਫਾਰਮ ਕੀ ਹੈਗਾ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਚੋਣ ਮੈਦਾਨ ਵਿੱਚ ਆਏ ਹੋ ਦੇਖੋ ਹਰੇਕ ਬੰਦਾ ਨੇ ਸੇਮ ਪਲੇਟਫਾਰਮਸ ਅੱਗੇ ਪੇਸ਼ ਕਰਨੀਆਂ ਜਿਵੇਂ ਪੁਲਿਸਿੰਗ ਦੀ ਇਸ਼ੂਜ਼ ਨੇ ਸਪੀਡਿੰਗ ਇਸ਼ੂਜ਼ ਨੇ ਹੈਲਥ ਕੇਅਰ ਦੀ ਹੋਰ ਇਨਵੈਸਟਮੈਂਟਸ ਦੀ ਲੋੜ ਹੈ ਇੱਥੇ ਪਰ ਗੱਲ ਇੱਥੇ ਹੁੰਦੀ ਆ ਤੇ ਆਪਣੇ ਰੈਜ਼ੀਡੈਂਟਸ ਨੂੰ ਨਾਲ ਜਦੋਂ ਅਸੀਂ ਗੱਲਬਾਤ ਵੀ ਕਰਦੇ ਆ ਡੋਰ ਜਾ ਰਹੇ ਅਸੀਂ ਡੋਰ ਨਾਕਿੰਗ ਤੇ ਗੱਲ ਇੱਥੇ ਤੱਕ ਆਉਂਦੀ ਆ ਤਾਂ ਚਲੋ ਠੀਕ ਆ ਅਸੀਂ ਮੰਨਦੇ ਆ ਸਾਰਿਆਂ ਨੇ ਇਹੀ ਕਹਿਣਾ ਪਾਲਿਸੀ ਪਲੇਟਫਾਰਮਸ ਦਾ ਸਾਰਿਆਂ ਨੇ ਸਿਮਿਲਰ ਹੀ ਹੋਣਾ ਬਟ what we need is strong representation who do we trust to articulate those issues inside city hall right ਕਿਹੜੇ ਹੈਗੇ ਜਿਹੜੇ ਸਿਟੀ ਹਾਲ 'ਚ ਬੈਠ ਕੇ ਕਾਉਂਸਲ ਚੈਂਬਰ 'ਚ ਬੈਠ ਕੇ ਉਹ ਆਰਗਿਊ ਕਰ ਸਕਦੇ ਆ ਸਿਟੀ ਸਟਾਫ ਨੂੰ ਵਧੀਆ ਕੁਐਸਚਨਸ ਪੁੱਛ ਸਕਦੇ ਆ ਤੇ ਉੱਥੇ ਗੱਲ ਹੁੰਦੀ ਆ ਤੇ ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਆ ਉਹਦੇ ਇਲਾਵਾ ਹੈਗੀ ਕਸਟਮਰ ਸਰਵਿਸ ਤੋ ਜੇ ਤੁਸੀਂ ਆਮ ਤੌਰ ਆਪਣੇ ਵੋਟਰਸ ਨਾਲ ਗੱਲਬਾਤ ਕਰੋ ਆਮ ਤੌਰ ਆਪਣੇ ਜਿਹੜੇ ਲੋਕੀ ਹੈਗੇ ਆ ਇੱਥੇ ਰੈਜ਼ੀਡੈਂਟਸ ਦੇ ਡੋਨਟ ਇਵਨ ਨੋ ਕਾਉਂਸਲਰ ਕਿਹੜੇ ਆ ਇਹ ਵੀ ਨਹੀਂ ਪਤਾ ਵਾਰਡਸ ਕਿਹੜੇ ਹੈਗੇ ਆ ਰਾਈਟ ਦੈਟਸ ਨਾਟ ਦ ਵੋਟਰਸ ਇਸ਼ੂ ਹੈਗੀ ਆ ਵੈਸੇ ਰੈਪਰੈਜ਼ੈਂਟੇਸ਼ਨ ਦੀ ਤੇ ਸਿਟੀ ਹਾਲ ਦੀ ਜਿੱਥੇ ਉਹ ਐਜੂਕੇਸ਼ਨ ਨਹੀਂ ਹੋ ਰਹੀ ਤੇ ਜਦੋਂ ਵੀ ਕੋਈ ਪ੍ਰੋਬਲਮ ਹੋਵੇ ਜੋ ਇਸ਼ੂ ਹੋਵੇ ਕਾਉਂਸਲ ਨੂੰ ਫੋਨ ਕਰਦੇ ਆ ਜਾਂ ਕਾਉਂਸਲ ਨੂੰ ਈਮੇਲ ਕਰਦੇ ਆ ਪ੍ਰੋਬਲਮਸ ਨਾਲ ਅੱਗੇ ਉਹ ਜਵਾਬ ਨਹੀਂ ਕੋਈ ਆਉਂਦਾ ਸੋ ਦੈਟਸ ਅ ਬਿਗ ਇਸ਼ੂ ਕਸਟਮਰ ਸਰਵਿਸ ਦੀ ਲੋੜ ਆ ਬਿਕਾਜ਼ ਆਪਣੀ ਜਿਹੜੀਆਂ ਪ੍ਰੋਬਲਮਸ ਹੈਗੀਆਂ ਇੱਥੇ ਸਿਟੀ 'ਚ ਜਾਂ ਪ੍ਰੋਬਲਮਸ ਜਿਹੜੀਆਂ ਆਉਂਦੀਆਂ ਆਪਣੇ ਰੈਜ਼ੀਡੈਂਟਸ ਨੂੰ ਇਟਸ ਆਲਵੇਜ਼ 90% ਆਈ ਵੁੱਡ ਸੇ 80-90% ਉਹ ਪ੍ਰੋਬਲਮ ਹੈਗੀਆਂ ਸਿਟੀ ਲੈਵਲ ਤੇ ਰਾਈਟ ਬਿਕਾਜ਼ ਜੇ ਅਸੀਂ ਫੈਡਰਲੀ ਦੇਖੀਏ ਆਮ ਤੌਰ ਕਿਹੜੀ ਇਸ਼ੂਜ਼ ਨੇ ਕਿਹੜੀ ਪ੍ਰੋਬਲਮਸ ਹੈਗੀਆਂ ਉਹ ਹੈਗੀਆਂ ਮੋਸਟਲੀ ਇਮੀਗ੍ਰੇਸ਼ਨ ਪ੍ਰੋਵਿੰਸ਼ਲੀ ਦੇਖੀਏ ਇਸ਼ੂਜ਼ ਕਿਹੜੀਆਂ ਨੇ ਕਿਹੜੇ ਨੇ ਸੋ ਇਸ਼ੂਜ਼
ਉੱਧਰ ਹੈਗੇ ਨੇ ਆਲਮੋਸਟ ਰਫਲੀ ਜਿਵੇਂ ਸਰਵਿਸ ਕੈਨੇਡਾ ਸਰਵਿਸ ontario ਟਾਈਪ ਇਸ਼ੂਜ਼ ਜੀ ਪਰ ਜਿਵੇਂ ਕੋਈ ਵੇਸਟ ਇਸ਼ੂ ਹੋਵੇ ਬਾਈ ਲਾਅ ਇਸ਼ੂ Day to ਹੋਵੇ day life ਦੇ ਹਾਂ ਜਿਹੜੇ ਡੇ ਟੂ ਡੇ ਲਾਈਫ ਇਸ਼ੂਜ਼ ਗਾਂ ਆਪਣੇ ਸਿਟੀ ਦਾ ਕੀ ਵਿਜ਼ਨ ਆ that's all at the municipal level. So customer service is incredibly important, and that's been my promise at the doors that ਜਦੋਂ ਜੇ ਅਸੀਂ ਜਾਣ ਉੱਥੇ ਸਿਟੀ ਹਾਲ 'ਚ ਤੇ customer service can be top priority. ਜੀ ਕਸਟਮਰ ਸਰਵਿਸ ਨੂੰ ਤਾਂ ਤੁਸੀਂ ਪ੍ਰੈਫਰੈਂਸ ਦੇ ਰਹੇ ਹੋ ਕਿ ਚਲੋ ਜਦੋਂ ਤੁਹਾਡੇ ਕੋਈ ਰੈਜ਼ੀਡੈਂਟ ਆਉਂਦੇ ਆ ਤੁਸੀਂ ਉਹਨਾਂ ਲਈ ਅਵੇਲੇਬਲ ਹੋਗੇ ਲੇਕਿਨ ਜਦੋਂ ਉਹ ਤੁਸੀਂ ਪ੍ਰੋਬਲਮ ਸਿਟੀ ਹਾਲ 'ਚ ਲੈ ਕੇ ਜਾਂਦੇ ਹੋ ਬਿਕੋਜ਼ ਪਿਛਲੀ ਟਰਮ 'ਚ ਅਸੀਂ ਲੋਕਾਂ ਵੱਲੋਂ ਸੁਣਿਆ ਕਿ ਇਹ ਪ੍ਰੋਬਲਮ ਆਈ ਹੈ ਕਿ ਪ੍ਰੋਬਲਮ ਸਿਟੀ ਹਾਲ ਤੱਕ ਪਹੁੰਚਦੀ ਤਾਂ ਹੈ ਪਰ ਉੱਧਰ ਜਾ ਕੇ ਰਿਜ਼ੋਲਵ ਨਹੀਂ ਹੁੰਦੀਆਂ ਕਿਉਂਕਿ ਉਹਨਾਂ ਦੇ ਆਪਣੇ ਹੀ ਇਸ਼ੂਜ਼ ਚੱਲ ਰਹੇ ਆ ਤੇ ਤੁਹਾਨੂੰ ਕਿਵੇਂ ਲੱਗਦਾ ਹੈ ਕਿ ਵੀ ਉਸ ਪ੍ਰੋਬਲਮ ਨੂੰ ਫਿਕਸ ਕੀਤਾ ਜਾ ਸਕਦਾ ਹੈ ਹੁਣ ਵੋਟਰਸ ਨੂੰ ਵੈਸੇ ਜੇ ਤੁਸੀਂ ਗੱਲਬਾਤ ਵੀ ਕਰੋ ਵੋਟਰਸ ਨਾਲ ਡੋਰ ਟੂ ਡੋਰ ਉਹ ਅੱਗੇ ਇਹੀ ਕਹਿੰਦੇ ਦੇਖੋ ਅਸੀਂ ਅੱਕ ਗਏ ਸਿਟੀ ਹਾਲ ਨਾਲ ਕਿ ਆ ਜਿਹੜੀਆਂ ਇਸ਼ੂ ਪ੍ਰੋਬਲਮਸ ਹੈਗੀਆਂ ਕਾਉਂਸਲਸ ਦੇ ਆਪਸ ਵੀ ਡੋਂਟ ਕੇਅਰ ਰਾਈਟ ਸਾਨੂੰ ਕੋਈ ਕੇਅਰ ਨਹੀਂ ਕੌਣ ਕਿਹਦੇ ਨਾਲ ਲੜਦਾ ਪਿਆ ਸਿਟੀ ਹਾਲ 'ਚ ਸਾਨੂੰ ਇਹੀ ਆ ਦੈਟ ਪ੍ਰੋਬਲਮਸ ਜਿਹੜੀਆਂ ਹੈਗੀਆਂ ਉਹਨੂੰ ਸੋਲਵ ਕਰਾਓ ਐਂਡ ਸੋ ਦੇ ਨੀਡ ਸਮਵਨ ਟੂ ਬਿਲਡ ਬ੍ਰਿਜਸ ਹੁਣ ਮੇਰਾ ਜਿਹੜਾ ਵਾਰਡ ਹੈਗਾ ਜਿਹੜੀ ਹੁੰਦੀ ਸੀ ਉੱਥੇ ਕਾਉਂਸਲਰ ਉਹ MPP ਬਣ ਗਈ ਸੋ ਖਾਲੀ ਸੀਟ ਆ ਕੋਈ ਕੰਪੀਟ ਹੈ ਨਹੀਂ ਉੱਥੇ ਅਤੇ ਇਹ ਵਧੀਆ ਮੌਕਾ ਜੀ ਕੋਈ ਉੱਧਰ ਭੇਜਣ ਸਿਟੀ ਹਾਲ ਨੂੰ ਸਮਵਨ ਦੈਟ ਕੈਨ ਬਿਲਡ ਬ੍ਰਿਜਸ ਹੁਣ ਜਦੋਂ ਮੈਂ ਮੇਅਰ ਲਿੰਡਾ ਜੈਫਰੀ ਨਾਲ ਕੰਮ ਕੀਤਾ ਸੀ 1.5 ਸਾਲ ਲਈ ਉਦੋਂ ਮੈਂ ਕਾਫੀ ਵਧੀਆ ਰਿਲੇਸ਼ਨਸ ਬਣਾਈਆਂ ਉੱਥੇ ਪੈਟ ਫਰਟੀਨੀ ਨਾਲ ਮਾਰਟਨ ਮਿਡਰੋਜ਼ ਵੱਖਰੇ ਜਿਹੜੇ ਹੁਣ ਅਸੀਂ ਜਿਹੜੇ ਸਮਝਦੇ ਹਾਂ ਐਂਟੀ ਪੈਟਰਿਕ ਹੈਗੇ ਆ ਪਿਛਲੇ 4 ਸਾਲ ਕਮਿਊਨਿਟੀ ਕੰਮ ਕਰਕੇ ਕਾਫੀ ਪੈਟਰਿਕ ਬਰਾਊਨ ਨੂੰ ਵੀ ਮੈਂ ਕਾਫੀ ਚੰਗੀ ਤਰ੍ਹਾਂ ਜਾਣਦਾ ਤੇ ਜਿਹੜੇ ਅਸੀਂ ਕਹੀਏ ਕਾਉਂਸਲਰਸ ਹੈਗੇ ਆ ਜਿਹੜੇ ਪੈਟਰਿਕ ਬਰਾਊਨ ਦੇ ਸਾਈਡ ਹੈਗੇ ਆ ਉਹਦੇ ਨਾਲ ਸਾਰਿਆਂ ਨਾਲ ਵੀ ਵਧੀਆ ਰਿਲੇਸ਼ਨਸ਼ਿਪ ਆ ਸੋ ਆਈ ਹੈਵ ਅ ਯੂਨੀਕ ਪੋਜੀਸ਼ਨ ਦਾ ਮੈਂ ਦੋਨੇ ਪਾਸਿਓਂ ਤੋਂ ਜਾਣਦਾ ਵੀ ਆ ਸਾਰਿਆਂ ਚੰਗੀ ਤਰ੍ਹਾਂ ਤੇ ਨਾਲੇ ਕੰਮ ਵੀ ਕੀਤਾ ਸੋ ਮਾਈ ਹੋਪ ਇਜ਼ ਟੂ ਗੋ ਟੂ ਸਿਟੀ ਹਾਲ ਬੀ ਅ ਬ੍ਰਿਜ ਬਿਲਡਰ ਬ੍ਰਿੰਗ ਥੀਸ ਟੂ ਪਾਰਟੀਜ਼ ਟੁਗੇਦਰ then and actually get work done for the city. ਜੀ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਮਿਊਨਿਸਪਲ ਇਲੈਕਸ਼ਨ ਇੱਕ ਆਮ ਆਦਮੀ ਦੀ ਜ਼ਿੰਦਗੀ ਵਿੱਚ ਕਾਫੀ ਇੰਪੋਰਟੈਂਸ ਰੱਖਦੀ ਹੈ ਬਿਕਾਜ਼ ਡੇ ਟੂ ਡੇ ਲਾਈਫ ਦੇ ਜਿਹੜੇ ਇਸ਼ੂਜ਼ ਹੈ ਉਹ ਸਿਟੀ ਤੋਂ ਹੀ ਸੋਲਵ ਹੋਣੇ ਹੈ ਬਟ ਜਦੋਂ ਚੋਣਾਂ ਆਉਂਦੀਆਂ ਅਸੀਂ ਦੇਖਿਆ ਕਿ ਜਦੋਂ ਲੋਕ ਆਪਣੀ ਪ੍ਰੋਬਲਮਸ ਅੱਗੇ ਰੱਖਦੇ ਆ ਫੈਡਰਲ ਚੋਣਾਂ ਹੁੰਦੀਆਂ ਉਹ ਕਹਿ ਦਿੰਦੇ ਆ ਪ੍ਰੋਵਿੰਸ਼ੀਅਲ ਦਾ ਮੁੱਦਾ ਹੈ ਪ੍ਰੋਵਿੰਸ਼ੀਅਲ ਚੋਣਾਂ ਹੁੰਦੀਆਂ ਉਹ ਕਹਿ ਦਿੰਦੇ ਆ ਸਿਟੀ ਦਾ ਮੁੱਦਾ ਹੈ ਸਿਟੀ ਚੋਣਾਂ ਹੁੰਦੀਆਂ ਉਹ ਕਹਿ ਦਿੰਦੇ ਆ ਬਾਕੀ ਸਰਕਾਰਾਂ ਦਾ ਮੁੱਦਾ ਹੈ ਤੇ ਉਹਨਾਂ ਦੀ ਪ੍ਰੋਬਲਮ ਉੱਥੇ ਦੀ ਉੱਥੇ ਹੀ ਰਹਿ ਜਾਂਦੀ ਹੈ ਖਾਸ ਤੌਰ ਤੇ ਬਰੈਂਪਟਨ ਦੀ ਗੱਲ ਕੀਤੀ ਜਾਏ ਤਾਂ ਇੱਥੇ ਪੁਲਿਸਿੰਗ ਦਾ ਇਸ਼ੂ ਹੈ ਇੱਥੇ ਸਿਕਿਉਰਿਟੀ ਦਾ ਸੇਫਟੀ ਦਾ ਇਸ਼ੂ ਹੈਗਾ ਇੱਥੇ ਆਟੋ ਇੰਸ਼ੋਰੈਂਸ ਦਾ ਇਸ਼ੂ ਹੈਗਾ ਜੋ ਹੋਰ ਸਰਕਾਰਾਂ ਤੇ ਬਲੇਮ ਪਾ ਦਿੱਤਾ ਜਾਂਦਾ ਹੈ ਜਾਂ ਫਿਰ ਫੰਡਿੰਗ ਤੇ ਪਾ ਦਿੱਤਾ ਜਾਂਦਾ ਹੈ ਰਿਸੋਰਸਿਸ ਤੇ ਪਾ ਦਿੱਤਾ ਜਾਂਦਾ ਹੈ ਪ੍ਰੋਬਲਮ ਉੱਥੇ ਦੀ ਉੱਥੇ ਹੀ ਖੜੀ ਹੈ ਹੁਣ ਜਦੋਂ ਤੁਸੀਂ ਆਪਣੀ ਕੈਂਪੇਨ ਸ਼ੁਰੂ ਕੀਤੀ ਹੈ ਡੋਰ ਨੌਕਿੰਗ ਕਰ ਰਹੇ ਹੋ ਕਿ ਹਜੇ ਵੀ ਇਹੀ ਇਸ਼ੂਜ਼ ਸਾਹਮਣੇ ਆ ਰਹੇ ਨੇ ਇਹ ਇਸ਼ੂ ਸੇਮ ਇਸ਼ੂਜ਼ ਆ ਰਹੇ ਨੇ ਸਾਹਮਣੇ ਸੇਮ ਪ੍ਰੋਬਲਮਸ ਆ ਰਹੀਆਂ ਨੇ ਅੱਗੇ that these haven't changed. We're the fastest growing, one of the fastest growing cities of the large cities. One of the youngest cities of the 10. ਜਿਹੜੇ newcomer ਆਉਂਦੇ ਵੀ ਇੱਥੇ ਨਵੇਂ immigrants ਆਉਂਦੇ ਆ ਕੈਨੇਡਾ ਨੂੰ more than any other city ਸਭ ਤੋਂ ਜ਼ਿਆਦਾ ਇੱਥੇ move ਹੋ ਰਹੇ ਨੇ ਬਰੈਂਪਟਨ 'ਚ ਸੋ ਉਹਦੇ ਕਰਕੇ ਵੱਖਰੀਆਂ ਪ੍ਰੋਬਲਮ ਆ ਰਹੀਆਂ ਰਾਈਟ growing pains ਜਿਹਨੂੰ ਅਸੀਂ ਕਹਿੰਦੇ ਆ people don't want me to say ਅੱਗੇ ਜੇ ਕੋਈ ਪ੍ਰੋਬਲਮ ਆਵੇ ਕੋਈ ਮੈਨੂੰ ਫੋਨ ਕਰਨ ਜਾਂ ਕੋਈ ਅੱਗੇ ਇਸ਼ੂ ਦੱਸਣ ਇਹ ਇਸ਼ੂਜ਼ ਨੇ ਉਹ ਨਹੀਂ ਚਾਹੁੰਦੇ ਮੈਂ ਅੱਗੇ ਇਹ ਕਹਿਣ ਦੈਟ ਇਹ ਪ੍ਰੋਵਿੰਸ਼ੀਅਲ ਇਸ਼ੂ ਆ ਇਹ ਫੈਡਰਲ ਇਸ਼ੂ ਆ ਦੇ ਡੋਨਟ ਵਾਂਟ ਟੂ ਹੀਅਰ ਦੈਟ ਨਾ ਮੈਂ ਚਾਹੁੰਦਾ ਮੈਂ ਇਹੋ ਜਿਹਾ ਜਵਾਬ ਦੇਵਾਂ ਰਾਈਟ ਸੋ ਵਾਟ ਆਈ ਬੀਨ ਟੈਲਿੰਗ ਰੈਜ਼ੀਡੈਂਟਸ ਇਜ਼ ਜਿਹੜਾ ਕਾਉਂਸਲਰ ਦਾ ਪੋਜੀਸ਼ਨ ਆ ਇਹ ਬੜਾ ਯੂਨੀਕ ਪੋਜੀਸ਼ਨ ਆ ਇਹਦੇ ਨਾਲ ਕੋਈ ਪਾਰਟੀ ਨਹੀਂ ਆ ਇੰਡੀਪੈਂਡੈਂਟ ਆ ਤੇ ਇਹਦਾ ਕੀ ਬੈਨੀਫਿਟ ਆ ਜੇ ਕੋਈ ਵਧੀਆ ਕਾਉਂਸਲਰ ਹੋਵੇ ਨਾ ਉਹ ਪ੍ਰੋਬਲਮਸ ਲੈ ਕੇ ਜਾ ਕੇ ਪ੍ਰੋਵਿੰਸਸ ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਤੇ ਨਾਲੇ ਫੈਡਰਲ ਗਵਰਨਮੈਂਟ ਨੂੰ ਲੌਬੀ ਕਰਾ ਸਕਦਾ ਰਾਈਟ ਦੈਟਸ ਦ ਬਿਊਟੀ ਆਫ ਅ ਕਾਉਂਸਲਰ ਸੀਟ ਹੁੰਦਾ ਕੀ ਆ ਨਾ ਕਾਉਂਸਲਰਸ ਆਪਣੇ ਤਾਂ ਜਿਵੇਂ ਦੇ ਕੀਪ ਦੈਮਸੈਲਵਸ ਲਿਮਿਟਡ ਟੂ ਦ ਸਿਟੀ ਦੈਟਸ ਅ ਪ੍ਰੋਬਲਮ ਆਪਣਾ ਜਿਹੜੇ ਕਾਉਂਸਲਰਸ ਵਧੀਆ ਕਾਉਂਸਲਰਸ ਜਿਹੜੇ ਹੈਗੇ ਨੇ ਜਿਹੜੇ ਆਲੇ ਦੁਆਲੇ ਸ਼ਹਿਰਾਂ ਵਿੱਚ ਵੀ ਦੇਖੀਏ ਜਿਵੇਂ ਮਿਸਿਸਾਗਾ ਵਾਂਜ ਹੈਗੇ ਆ they take the issues directly to Queen's Park ਤੇ ਨਾਲੇ ਪਾਰਲੀਮੈਂਟ ਨਾਲ ਆਲਵਾ 'ਚ ਠੀਕ ਹੈ they don't end at City Hall ਸੋ ਮੇਰਾ ਜਿਹੜਾ ਇੱਕ ਪ੍ਰੋਮਿਸ ਆ ਰੈਜ਼ੀਡੈਂਟਸ ਨੂੰ ਬਿਕਾਜ਼ ਮੈਂ ਕਾਫੀ ਕੰਮ ਕੀਤਾ ਕੁਈਨਸ ਪਾਰਕ ਨਾਲ ਤੇ ਕਾਫੀ ਮੈਂ ਕੰਮ ਕੀਤਾ ਪਾਰਲੀਮੈਂਟ ਹਿੱਲ ਨਾਲ ਤੇ ਰਿਲੇਸ਼ਨਸ਼ਿਪਸ ਵੀ ਵਧੀਆ ਨੇ ਦੋਨੇ ਲੈਵਲਸ ਦੇ ਨਾਲ that I will take these issues directly to Queen's Park and Parliament Hill as well not just City Hall ਗੱਲ ਨਹੀਂ City Hall ਤੱਕ ਨਹੀਂ ਮੁੱਕਦੀ ਉਸ ਤੋਂ ਗਾਂਹ ਬਹੁਤ ਕੰਮ ਨੇ ਤੇ the councillor can be a very powerful lobbyist for the city
ਡੈਫੀਨੇਟਲੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਸਿਰਫ ਇਸ਼ੂਜ਼ ਨੂੰ ਸਿਟੀ ਹਾਲ ਤੱਕ ਲਿਮਿਟਡ ਨਹੀਂ ਰੱਖੋਗੇ, ਹਾਂਜੀ। ਜੇ ਤੁਸੀਂ ਚੁਣ ਕੇ ਆਉਂਦੇ ਹੋ ਉਸ ਨੂੰ ਪ੍ਰੋਵਿੰਸ਼ੀਅਲ ਫੈਡਰਲ ਲੈਵਲ ਤੱਕ ਲਿਜਾ ਕੇ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰੋਗੇ, ਬਟ ਉਸ ਦੇ ਲਈ ਪਲਾਨ ਕੀ ਹੈਗਾ ਇਸ ਬਾਰੇ ਗੱਲ ਕਰਾਂਗੇ। ਪਰ ਫਿਲਹਾਲ ਸਮਾਂ ਇੱਕ ਛੋਟੀ ਜਿਹੀ ਬ੍ਰੇਕ ਦਾ, ਇੱਕ ਛੋਟੀ ਜਿਹੀ ਬ੍ਰੇਕ ਲੈਂਦੇ ਹਾਂ ਤੇ ਬਹੁਤ ਜਲਦ ਵਾਪਸ ਆਉਂਦੇ ਹਾਂ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫੇਰ ਤੋਂ ਤੁਹਾਡਾ ਸਵਾਗਤ ਹੈ। ਸਾਡੀ ਖਾਸ ਤੌਰ ਤੇ ਗੱਲਬਾਤ ਚੱਲ ਰਹੀ ਹੈ ਬ੍ਰੈਂਪਟਨ ਸਿਟੀ ਦੇ ਵਾਰਡ ਨੰਬਰ 7 ਤੇ 8 ਲਈ ਸਿਟੀ ਕਾਉਂਸਲ ਲਈ ਉਮੀਦਵਾਰ ਜਸਕਰਨ ਸੰਧੂ ਦੇ ਨਾਲ। ਜਸਕਰਨ ਜੀ, ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਤੁਸੀਂ ਕਿਹਾ ਕਿ ਤੁਸੀਂ ਪ੍ਰੋਵਿੰਸ਼ੀਅਲ ਫੈਡਰਲ ਲੈਵਲ ਤੱਕ ਲੈ ਕੇ ਜਾਓਗੇ ਇਸ਼ੂਜ਼ ਤੇ ਉਹਨਾਂ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰੋਗੇ, ਬਟ ਹੁਣ ਲੋਕ ਇਹ ਵੀ ਜਾਣਨਾ ਚਾਹੁੰਦੇ ਆ ਕਿ ਜਿਵੇਂ ਆਪਾਂ ਸ਼ੁਰੂ 'ਚ ਵੀ ਗੱਲ ਕੀਤੀ, ਜਿਹੜੇ ਵੀ ਕੈਂਡੀਡੇਟ ਆ ਰਹੇ ਨੇ, ਭਾਵੇਂ ਉਹ ਮੇਅਰ ਦੇ ਹੋਣ, ਸਿਟੀ ਕਾਉਂਸਲਰ, ਰੀਜਨਲ ਕਾਉਂਸਲਰ, ਉਹ ਇਹੀ ਕਹਿ ਰਹੇ ਆ ਕਿ ਪ੍ਰੋਬਲਮਸ ਸੇਮ ਹੀ ਹੈ, ਪੂਰੇ ਬ੍ਰੈਂਪਟਨ ਦੀ ਪ੍ਰੋਬਲਮ ਸੇਮ ਹੀ ਹੈ। ਪਰ ਲੋਕ ਹੁਣ ਜਾਣਨਾ ਚਾਹੁੰਦੇ ਆ ਕਿ ਤੁਹਾਡੇ ਕੋਲ ਪਲਾਨ ਕੀ ਹੈਗਾ। ਪੁਲਿਸਿੰਗ ਤੁਸੀਂ ਕਿਹਾ ਵਧਾਉਣ ਲਈ ਸਾਨੂੰ ਜਿਵੇਂ ਰਿਸੋਰਸਿਸ ਚਾਹੀਦੇ ਆ, ਫੰਡਿੰਗ ਚਾਹੀਦੇ ਆ, ਤੁਸੀਂ ਪ੍ਰੋਵਿੰਸ਼ੀਅਲ ਗਵਰਨਮੈਂਟ ਤੱਕ ਅਪਰੋਚ ਤਾਂ ਕਰੋਗੇ, ਬਟ ਪਲਾਨ ਕੀ ਬਣੇਗਾ ਕਿ ਹਰ ਅਸੀਂ ਕਹੀਏ ਕਿ ਵਾਰਡ ਵਿੱਚ ਸਾਨੂੰ ਪੁਲਿਸ ਯੂਨਿਟਸ ਮਿਲਣਗੇ, ਕਿਉਂਕਿ ਕਈ ਵਾਰਡਸ ਤਾਂ ਨਹੀਂ ਹੈਗੇ, ਬਟ ਤੁਹਾਡੇ ਵਾਰਡ ਦੀ ਗੱਲ ਕਰੀਏ, ਸਾਨੂੰ ਉੱਥੇ ਪੁਲਿਸ ਯੂਨਿਟਸ ਮਿਲਣਗੇ ਕਿ ਗੱਡੀ ਚੋਰੀ ਹੋਣ ਤੇ ਜੇ ਪੁਲਿਸ ਨੂੰ ਕਾਲ ਕੀਤਾ ਜਾਏਗਾ ਤਾਂ ਪੁਲਿਸ ਆਏਗੀ, ਜਾਂ ਸਿਰਫ ਇੱਕ ਨੰਬਰ ਦੇ ਕੇ ਇੰਸ਼ੋਰੈਂਸ ਨੂੰ ਕਾਲ ਕਰਨ ਲਈ ਛੱਡ ਦਿੱਤਾ ਜਾਏਗਾ, ਜਾਂ ਫਿਰ ਪੂਰਾ ਦਿਨ ਵੇਟ ਕਰਨੀ ਪਏਗੀ ਕਿ ਇਹ ਇਸ਼ੂਜ਼ ਰਿਜ਼ੋਲਵ ਹੋਣਗੇ। ਪਲਾਨ ਕੀ ਹੈਗਾ ਤੁਹਾਡਾ? ਪਲਾਨ ਹੈਗਾ, ਗੱਲ ਫਿਰ ਇੱਥੇ ਸ਼ੁਰੂ ਹੁੰਦੀ ਹੈ ਦੁਬਾਰਾ ਰੈਜ਼ੀਡੈਂਟਸ ਨਾਲ। ਰੈਜ਼ੀਡੈਂਟਸ ਜਦੋਂ ਪ੍ਰੋਬਲਮ ਲਿਆਉਂਦੇ ਅੱਗੇ and they ask for support, ਅੱਗਿਓਂ ਕਾਉਂਸਲਰ ਦਾ ਕੀ ਫਰਜ਼ ਆ to take those issues and present them to city hall and elsewhere, ਠੀਕ ਆ। ਸ਼ੁਰੂ ਇੱਥੇ ਹੁੰਦੀ ਆ ਗੱਲ, ਬਿਕਾਜ਼ ਆਪਣੀਆਂ ਜਿਹੜੀਆਂ ਪ੍ਰੋਬਲਮਸ ਹੈਗੀਆਂ they're going to keep expanding, keep growing, right? ਤੇ ਕਾਫੀ ਆਪਣਾ ਦੇਖ ਲੈ ਪਿਛਲੇ 4 ਸਾਲ 'ਚ ਦੇਖ ਲਓ, ਵੱਖਰੀਆਂ ਨਵੀਆਂ ਪ੍ਰੋਬਲਮਸ ਆ ਗਈਆਂ, ਰਾਈਟ? ਜਿਵੇਂ ਆਟੋ ਥੈਫਟ ਦੀ ਗੱਲ ਕੀਤੀ ਆ ਤੁਸੀਂ ਹੁਣੀ, ਇਹ ਪਿਛਲੇ 2 ਸਾਲ 'ਚ ਬਹੁਤ ਜ਼ਿਆਦਾ ਫੈਲ ਗਈ ਇਹ ਇਸ਼ੂ, ਠੀਕ ਆ। ਤੇ ਹੋਰ ਵੀ ਇਸ਼ੂਜ਼ ਹੈਗੀਆਂ, ਤੇ ਜਿਵੇਂ ਸਪੀਡਿੰਗ ਔਨ ਰੈਜ਼ੀਡੈਂਸ਼ੀਅਲ ਸਟਰੀਟਸ। ਮੈਂ ਇਸ ਬਾਰੇ ਸਿੰਪਲ ਇਸ਼ੂ ਮੈਂ ਦੱਸਦਾ, ਇਹ ਬਹੁਤ ਸਿੰਪਲ ਇਸ਼ੂ ਆ। ਰੈਜ਼ੀਡੈਂਸ਼ੀਅਲ ਸਟਰੀਟਸ ਤੇ ਸਪੀਡਿੰਗ ਦੀ ਕਾਫੀ ਪ੍ਰੋਬਲਮ ਹੈਗੀਆਂ ਹੁਣ। ਜੇ ਅਸੀਂ ਨਾਲ ਦੇ ਸ਼ਹਿਰ ਦੇਖੀਏ, ਜਿਵੇਂ ਮਿਸਿਸਾਗਾ ਹੋ ਗਿਆ, ਵਾਨ ਹੋ ਗਿਆ, ਜਾਂ ਟੋਰਾਂਟੋ ਵੱਲ ਵੀ ਦੇਖ ਲਓ, ਹਰੇਕ ਸਟਰੀਟ ਤੇ ਸਪੀਡ ਰਿਡਿਊਸਿੰਗ ਮੈਜਰਸ ਹੈਗੇ ਨੇ, ਰਾਈਟ? ਜਿਵੇਂ ਹੁਣ ਸਪੀਡ ਬੰਪਸ ਹੋ ਗਏ, ਰੰਬਲ ਸਟਿਕਸ, ਹੋਰ ਵੱਖਰੇ ਜਿਹੜੇ ਸੋਲੂਸ਼ਨਸ ਹੈਗੇ ਨੇ। ਸਿਟੀ ਬ੍ਰੈਂਪਟਨ ਡਜ਼ਨਟ ਡੂ ਐਨੀ ਆਫ ਦੈਟ, ਰਾਈਟ? ਇਹ ਬੜੀ ਸਿੰਪਲ ਗੱਲ ਆ। ਜਿੱਥੇ ਸੋਲੂਸ਼ਨਸ ਹੈਗੇ ਨੇ, ਪ੍ਰੋਬਲਮ ਦਾ ਵੀ ਸਾਨੂੰ ਵੀ ਚੰਗੀ ਤਰ੍ਹਾਂ ਪਤਾ ਕੀ ਆ, ਫਿਰ ਵੀ ਨਹੀਂ ਕੋਈ ਉਸ ਦੇ ਮੁਤਾਬਕ ਕੋਈ ਕੰਮ ਹੋ ਰਿਹਾ, right? So it's coming with residents, working with residents to bring these plans forward. ਜਿਹੜੀ policing ਦੀ ਗੱਲ ਤੁਸੀਂ ਕੀਤੀ ਆ, ਸ਼ੁਰੂ ਹੁੰਦੀ ਆ ਕਿ ਵਧੀਆ community policing relationships ਉੱਥੇ ਕਮੀ ਆ। We need to do a much better job of building good community policing from Peel Regional Police. ਤੇ ਆਪਣੇ ਜਿਹੜੀ regional council ਆ, they have a lot of control over policing, ਬਹੁਤ control ਉੱਤੇ, directions ਲੈਣ ਲਈ, strategy ਬਣਾਉਣ ਲਈ, ਉਹ ਸਾਰਾ ਕੁਝ regional council ਦੇ ਹੱਥ 'ਚ। Right, so we have to work with police on what is a good, strong community policing look like? What is a respectable community presence look like? ठीक है, auto theft the issue है. Right now, if someone's car gets stolen, police आम तौर की होता है, चलो ठीक है, जो victimless crime कहते हैं, almost, right? वैसे this is the wrong thinking of it, but चलो ठीक है, कोई insurance will cover it. It's not a big deal. Insurance will only cover the black book value, not the real actual value of the car. वो तो बहुत gap है ਵਿੱਚ। ਤੇ ਹੁਣ ਆਪਣੇ ਜਿਹੜੇ ਰੈਜ਼ੀਡੈਂਟਸ ਹੈਗੇ ਆ, ਕਾਫੀ ਵਰੀਡ ਹੈਗੇ ਇਸ ਚੀਜ਼ ਤੋਂ, ਬਿਕਾਜ਼ ਵੀ ਆਲ ਨੋ ਸਮਨ ਹੂ ਹੈਜ਼ ਦੇਅਰ ਕਾਰ ਸਟੋਲਨ। ਉਹਦੀ ਸੋਲੂਸ਼ਨਸ ਕੀ ਨੇ, ਉਹ ਪ੍ਰੋਬਲਮ ਨੂੰ ਆਈਡੈਂਟੀਫਾਈ ਵੀ ਕਰਾਉਣਾ ਚੰਗੀ ਤਰ੍ਹਾਂ। that's up to the policing to work with residents and council to figure out a proper solution, ਨਾ ਕਿ ਤੁਸੀਂ ਕਹਿਣਾ ਆ ਕਾਰਡ ਲਓ, ਤੁਸੀਂ ਇੰਸ਼ੋਰੈਂਸ ਨੂੰ ਕਾਲ ਕਰੋ, ਬਾਕੀ ਅਸੀਂ ਦੇਖਦੇ ਜੇ ਮਿਲਦੀ ਹੈ ਗੱਡੀ ਜਾਂ ਨਹੀਂ, right? That's not the appropriate response. The issue is you need representation to go work in those spaces and actually demand that respect for residents. ਉੱਥੇ ਆ ਗੈਪ ਰਾਈਟ ਨਾਓ। ਜੀ, ਹੋਰ ਇਸ਼ੂਜ਼ ਦੀ ਗੱਲ ਕੀਤੀ ਜਾਏ ਬ੍ਰੈਂਪਟਨ ਦੀ, ਜਿਵੇਂ ਆਟੋ ਇੰਸ਼ੋਰੈਂਸ ਅਸੀਂ ਕਿਹਾ ਹੈਗਾ, ਇਸ ਤੋਂ ਇਲਾਵਾ ਯੂਨੀਵਰਸਿਟੀ ਦਾ ਕਿੰਨੇ ਸਾਲਾਂ ਤੋਂ ਅਸੀਂ ਇਸ਼ੂਜ਼ ਹੁੰਦੇ ਆ ਰਹੇ ਹਾਂ, ਕੰਮ ਹੁੰਦਾ ਵੀ ਹੈ, ਬਟ ਗੱਲ ਉੱਥੇ ਦੀ ਉੱਥੇ ਹੀ ਹੈਗੀ ਹੈ। ਇਸ ਤੋਂ ਇਲਾਵਾ ਜੇ ਹੋਰ ਇਸ਼ੂਜ਼ ਦੀ ਤੁਸੀਂ ਵੀ ਗੱਲ ਕਰ ਲਓ, ਡਿਵੈਲਪਮੈਂਟ ਦੀ ਕਰ ਲਓ, ਹਾਊਸਿੰਗ ਅਫੋਰਡੇਬਿਲਿਟੀ, ਡਿਵੈਲਪਮੈਂਟ ਹੋ ਰਹੀ ਹੈ ਬਟ ਹਾਊਸਿੰਗ ਦਾ ਪ੍ਰੋਬਲਮ ਹੈਗਾ ਹੈ ਬ੍ਰੈਂਪਟਨ ਵਿੱਚ, ਇਹਨਾਂ ਲਈ ਤੁਹਾਡਾ ਕੀ ਪਲਾਨ?
ਹੁਣ ਜਿਵੇਂ ਯੂਨੀਵਰਸਿਟੀ ਦੀ ਗੱਲ ਕੀਤੀ ਆ ਤੁਸੀਂ ਹੁਣੀ, ਜਦੋਂ ਮੈਂ ਮੇਅਰਸ ਆਫਿਸ ਸੀ ਉਹਦੇ ਕਾਫੀ ਕੰਮ ਕੀਤਾ ਸੀ ਅਸੀਂ ਯੂਨੀਵਰਸਿਟੀ ਫਾਈਲ ਤੇ ਇੱਕ ਜਿਹੜੀ ਇਸ਼ੂ ਮੈਨੂੰ ਦੱਸਿਆ ਸੀ ਉਦੋਂ, that ਜਿਹੜੀ ਲੌਬਿੰਗ ਹੋ ਰਹੀ ਸੀ ਯੂਨੀਵਰਸਿਟੀ ਲਈ, ਉਹ ਮੋਸਟਲੀ ਸਿਰਫ ਜਸਟ ਮੇਅਰਸ ਆਫਿਸ ਤੋਂ ਹੋ ਰਹੀ ਸੀ ਲੌਬਿੰਗ, ਰਾਈਟ। ਜਿਹੜੇ ਕਾਉਂਸਲਰਸ ਵੀ ਹੈਗੇ ਸੀ ਨਾਲ, they weren't doing their own lobbying with in support of the mayor's office, right? ਇਹ ਇੱਕ ਪ੍ਰੋਬਲਮ ਆ ਆਪਣੇ ਕਾਉਂਸਲ 'ਚ। ਜੇ ਅਸੀਂ ਮਿਸਿਸਾਗਾ ਵੱਲ ਦੇਖੀਏ ਜਾਂ ਵਾਣ ਵੀ ਦੇਖੀਏ, ਜਿਹੜੀ ਕਾਉਂਸਲਰਸ ਨੇ ਉਹ ਵੀ ਨਾਲ ਲੌਬਿੰਗ ਕਰਾ ਰਹੇ ਨੇ ਮੇਅਰਸ ਆਫਿਸ ਦੇ ਸਪੋਰਟ 'ਚ, ਠੀਕ ਹੈ। So a council has a lot of power to make these changes and to bring about changes, right? So that's one thing that I will do much more than I think current council does, especially 7-8. So university ਹੁਣ ਮੇਰੇ ਖਿਆਲ ਮੈਡ ਸਕੂਲ ਲਿਆ ਰਹੇ ਨੇ ਤੇ ਉਹ ਤਾਂ ਹਜੇ ਪਲੈਨਿੰਗ ਸਟੇਜ 'ਚ ਆ, but that's very promising ਕਿ ਮੈਡ ਸਕੂਲ ਦੇ ਨਾਲ ਕਾਫੀ ਰਿਸੋਰਸਿਸ ਹੋਰ ਵੀ ਆ ਰਹੇ ਨੇ। So we have to make sure, ਠੀਕ ਹੈ, ਜੇ ਮੈਡ ਸਕੂਲ ਆ ਰਿਹਾ ਅੱਛਾ ਆਪਣੇ ਬਰੈਂਪਟਨ 'ਚ, okay, what medical support, healthcare support can we link with the med school? ਜੇ ਅਸੀਂ ਹੈਮਿਲਟਨ ਵੱਲ ਵੇਖੀਏ, because ਹੈਮਿਲਟਨ ਦਾ ਇੱਕ ਐਗਜ਼ਾਮਪਲ ਦਿੰਦੇ ਰਹਿੰਦੇ ਆਪਣੇ, ਉੱਥੇ ਪਰ ਬੈਡ ਕੈਪੀਟਲ ਜੇ ਦੇਖੀਏ ਹੈਮਿਲਟਨ ਤਾਂ ਬਰੈਂਪਟਨ 'ਚ ਬਹੁਤ ਹੀ ਫਰਕ ਆ। ਵੈਸੇ root cause ਕੀ ਆ? One of the issues is that Hamilton got a med school very early. Med school ਦੇ ਨਾਲ ਬਹੁਤ support ਵੀ ਆ hospitals ਵੱਲੋਂ। So if we have a med school in Brampton, then okay, what are we doing to expand healthcare capacity in association with the med school? And that's something we need to push as a council. When policing the gal ho gayi already, on education side beyond just university, apne libraries, services ਵਧਾਉਣੇ ਚਾਹੀਦੇ ਆ, resources ਹੋਰ ਚਾਹੀਦੇ ਆ, programming ਦੀ support ਦੀ ਲੋੜ ਆ ਹਜੇ ਆਪਣੇ library system 'ਚ। If we look at our infrastructure, a lot of our infrastructure is old, right? Updating ਦੀ ਲੋੜ ਆ। So there's a lot of pieces associated with education ਜਿਹੜਾ ਹਜੇ backlogged ਆ। ਆਪਣਾ ਯੂਨੀਵਰਸਿਟੀ ਦੇ ਨਾਲ we can't miss talking about international students, right? International students ਦੀ ਜਿਹੜੀ problems ਹੈਗੀਆਂ ਇੱਥੇ, a lot of exploitation. Governments are allowing international students into the country, but services ਹੈ ਨਹੀਂ, ਨਾ support ਦੇ ਰਹੇ ਨੂੰ international students ਨੂੰ। ਤੇ ਆਪਣੇ ਰੈਜ਼ੀਡੈਂਟਸ ਕਾਫੀ ਫਿਰ ਇੰਟਰਨੈਸ਼ਨਲ ਸਟੂਡੈਂਟਸ ਨੂੰ ਗੱਲ ਮਾਰਦੇ ਆ, ਪਰ ਪ੍ਰੋਬਲਮ ਹੈਗੀਆਂ ਵੈਸੇ ਰੂਟ ਕਾਜ਼ਸ ਹੈਗੀਆਂ ਆਪਣੇ ਗਵਰਨਮੈਂਟ ਸਰਵਿਸਿਜ਼, ਐਂਡ ਵਾਟ ਆਰ ਵੀ ਡੂਇੰਗ ਐਜ਼ ਅ ਸਿਟੀ ਟੂ ਕੰਟਰੋਲ ਪ੍ਰਾਈਵੇਟ ਕੈਰੀਅਰ ਕਾਲਜਸ, ਰਾਈਟ? And there's a lot of issues with private career colleges. So these are things that council has to work on to make sure we control, to ensure that the city is doing better than it is right now. ਜੀ, ਇੱਕ ਹੋਰ ਅਸੀਂ ਵਾਰ-ਵਾਰ ਕਿਉਂਕਿ ਕਈ ਕੈਂਡੀਡੇਟਸ ਨਾਲ ਅਸੀਂ ਗੱਲਬਾਤ ਕੀਤੀ ਹੈ ਕਿ ਇਸ ਵਾਰ ਜਿਹੜਾ ਚੋਣਾਂ ਦਾ ਦਿਨ ਹੈਗਾ ਉਹ ਦੀਵਾਲੀ ਦਾ ਦਿਨ ਹੈਗਾ। ਆਪਣੀ ਕਮਿਊਨਿਟੀ ਦੀ ਗੱਲ ਕੀਤੀ ਜਾਏ ਤਾਂ ਇੱਕ ਬਹੁਤ ਵੱਡਾ ਉਹਨਾਂ ਲਈ ਇੱਕ ਫੈਸਟੀਵਲ ਹੁੰਦਾ ਹੈ, ਕਾਫੀ ਬਿਜ਼ੀ ਸਕੈਜੂਲ ਹੁੰਦਾ ਹੈ। ਤੁਹਾਨੂੰ ਲੱਗਦਾ ਇਸ ਕਰਕੇ ਵੋਟਿੰਗ ਪਰਸੈਂਟੇਜ ਤੇ ਫਰਕ ਪੈ ਸਕਦਾ ਹੈ? ਬਿਲਕੁਲ ਫਰਕ ਪੈਣਾ। ਤੇ ਦੇਖੋ ਜੇ ਕ੍ਰਿਸਮਸ ਡੇ ਹੋਵੇ ਹੈ ਨਾ, ਵੀ ਵੁੱਡ ਨੈਵਰ ਹੋਲਡ ਐਨ ਇਲੈਕਸ਼ਨ ਕ੍ਰਿਸਮਸ ਡੇ, ਠੀਕ ਆ। ਦੀਵਾਲੀ ਆਪਣਾ ਸਾਊਥ ਏਸ਼ੀਅਨ ਕਮਿਊਨਿਟੀ ਲਈ, ਖਾਸ ਕਰ ਸਿੱਖ ਹਿੰਦੂ ਕਮਿਊਨਿਟੀ ਵਾਸਤੇ, ਚਲੋ ਠੀਕ ਹੈ, ਵੀ ਸੈਲੀਬ੍ਰੇਟ ਫॉर ਡਿਫਰੈਂਟ ਰੀਜ਼ਨਸ, ਬਟ ਦਿਨ ਤਾਂ ਉਹੀ ਆ। it will have a huge impact on our community. ਤਾਂ ਅਸੀਂ ਡੋਰ ਤੋਂ ਜਾ ਰਹੇ ਨੇ ਤੇ ਅਸੀਂ ਹਰੇਕ ਨੂੰ ਜਿਹਨੂੰ ਮਿਲਦੇ ਆ ਅਸੀਂ ਠੀਕ ਹੈ ਵੋਟਾਂ ਪੈਣੀਆਂ ਅਕਤੂਬਰ 24 ਨੂੰ, ਦੀਵਾਲੀ ਵਾਲਾ ਦਿਨ ਆ। ਉਹ ਫਿਰ ਅੱਗੇ ਹੈਰਾਨ ਹੋ ਜਾਂਦੇ ਆ ਦੀਵਾਲੀ ਵਾਲੇ ਦਿਨ ਤੇ। ਮੈਂ ਕਿਹਾ ਠੀਕ ਆ, ਐਡਵਾਂਸ ਵੋਟਿੰਗ ਵੀ ਆ, ਇੱਕ ਹਫ਼ਤੇ ਪਹਿਲਾਂ ਐਡਵਾਂਸ ਵੋਟਿੰਗ ਵੀ ਆ, these are the days for it, but it is a problem. It might be too late. But advance poll ਤੇ ਆਪਣੀ ਕਮਿਊਨਿਟੀ ਅਸੀਂ ਦੇਖਿਆ ਜਾਂ ਵੈਸੇ ਵੀ ਵੋਟਿੰਗ ਪਰਸੈਂਟੇਜ ਘੱਟ ਰਹਿੰਦੀ ਹੈ। ਤੁਹਾਨੂੰ ਲੱਗਦਾ ਹੈ ਕਿ ਇਸ ਵਾਰ ਕਿਉਂਕਿ ਨਵੇਂ ਕੈਂਡੀਡੇਟਸ ਲਈ ਜ਼ਿਆਦਾ ਪ੍ਰੋਬਲਮ ਹੋ ਸਕਦੀ ਹੈ ਕਿ ਵੋਟਿੰਗ ਪਰਸੈਂਟੇਜ ਜੇ ਘੱਟ ਹੋਏ, ਤੇ ਤੁਸੀਂ ਪੁਸ਼ ਕਰ ਪਾਓਗੇ ਲੋਕਾਂ ਨੂੰ ਕਿ ਐਡਵਾਂਸ ਪੋਲ ਤੇ ਕਰੋ? ਅਸੀਂ ਪੁਸ਼ ਕਰੂਗੇ, ਆਪਣੇ ਕੈਂਪੇਨ ਵੱਲੋਂ ਅਸੀਂ ਕਰੂਗੇ। ਤੇ ਹੁਣ ਐਟ ਦਿਸ ਪੁਆਇੰਟ ਆਲਮੋਸਟ ਹਾਫ ਦ ਵਰਡ ਅਸੀਂ ਆਲਰੇਡੀ ਡੋਰ ਨੌਕ ਕਰਤਾ ਆਲਰੇਡੀ, ਤੇ ਅਸੀਂ ਕਾਫੀ ਗਾਂਹ ਹੈਗੇ ਹੋਰ ਕਾਉਂਸਲ ਕੈਂਡੀਡੇਟਸ ਤੋਂ। And we're trying to educate everyone as we go to the door, but problem ਤਾਂ ਆਊਗੀ। ਤੇ ਮੈਨੂੰ ਪਤਾ ਵੋਟਿੰਗ ਟਰਨ ਤੇ ਫਰਕ ਪੈਣਾ। ਤੇ ਵੈਸੇ ਵੀ ਆਮ ਤੌਰ ਜਿਹੜਾ ਮਿਊਨਿਸਪਲ ਇਲੈਕਸ਼ਨਸ ਹੁੰਦੀਆਂ ਹੁੰਦਾ, they will always have a lower turnout anyways. So ਸਾਨੂੰ ਵੈਸੇ ਉਹ ਗੱਲ ਤਾਂ ਸਾਰੇ ਪਾਸੇ ਕਰ ਲਓ, it's just wrong to have an election day on Diwali. ਭਾਵੇਂ ਵੋਟਰ ਟਰਨਆਊਟ ਤੇ ਨਾ ਵੀ ਫਰਕ ਪਵੇ, let's see October 25th ਦੇ ਵੇਖ ਕੇ ਸਾਨੂੰ ਪਤਾ ਲੱਗ ਜੂਗਾ that ਵੋਟਿੰਗ ਟਰਨਆਊਟ ਤੇ ਕੋਈ ਫਰਕ ਪਿਆ ਜਾਂ ਨਹੀਂ। But that's besides the point. Apna elections hona nahi chahida 24th day. This was a mistake by the governments in power to allow it to happen on October 24th. ਤੇ ਉੱਥੇ ਹੋਰ solutions ਲਿਆਉਣੇ ਚਾਹੀਦੇ ਸੀ ਜਾਂ ਡੇਟ ਨੂੰ ਮੂਵ ਕਰਾਉਣਾ ਸੀ, and there's provisions within the act to allow that. It's a shame that didn't happen. ਜੀ, ਅਖੀਰ ਦੇ ਵਿੱਚ ਜਾਣਨਾ ਚਾਹਾਂਗੇ ਤੁਸੀਂ ਆਪਣੇ ਵੋਟਰਸ ਨੂੰ ਕੀ ਕਹਿਣਾ ਚਾਹੋਗੇ ਕਿ ਇੰਨੀ ਲੰਬੀ ਜਿਹੜੀ ਲਿਸਟ ਹੈਗੀ ਹੈ ਵਾਰਡ ਨੰਬਰ 7 ਤੇ 8 ਦੇ ਸਿਟੀ ਕਾਉਂਸਲਰ ਕੈਂਡੀਡੇਟਸ ਦੀ, ਉਹਨਾਂ ਵਿੱਚੋਂ ਉਹ ਤੁਹਾਨੂੰ ਵੋਟ ਕਿਉਂ ਪਾਉਣ?
ਦੇਖੋ ਅਸੀਂ ਹੁਣ ਪਿਛਲੇ 10-15 ਸਾਲ ਤੋਂ ਕਾਫੀ ਐਕਟਿਵ ਹੈਗੇ ਕਮਿਊਨਿਟੀ 'ਚ। ਅਸੀਂ ਮੈਂ ਲਾਇਰ ਆ ਜੀ, ਵਕੀਲ ਆ। ਇਸ ਕਰਕੇ ਇਹ ਨਹੀਂ ਖੜਾ ਜੋ ਮੈਨੂੰ ਨੌਕਰੀ ਦੀ ਲੋੜ ਆ, ਜੋ ਇੱਦਾਂ ਕੁਛ ਇੱਦਾਂ ਦੀ ਕੋਈ ਇਸ਼ੂ ਆ। we're running because we believe in the city. I'm born and raised in the city. ਮੇਰੇ ਦੋ ਛੋਟੇ ਨਿਆਣੇ ਵੀ ਆ, they were born in this city as well. We care about what happens in this city. ਤੇ ਸਾਨੂੰ ਵੀ ਪਤਾ ਜੇ ਸਾਨੂੰ ਵੈਸੇ ਚੰਗਾ ਨਹੀਂ ਲੱਗਦਾ ਜਦੋਂ ਰੈਪੂਟੇਸ਼ਨਲੀ ਬਰੈਂਪਟਨ ਦੇ ਖਿਲਾਫ ਬਹੁਤ ਬੋਲਦੇ ਆ ਨਾ ਮੇਨ ਸਟ੍ਰੀਮ ਮੀਡੀਆ 'ਚ ਤੇ ਹੋਰ ਕਮਿਊਨਿਟੀ 'ਚ। ਸਾਨੂੰ ਨਹੀਂ ਚੰਗਾ ਲੱਗਦਾ ਕਿ ਸਾਨੂੰ ਪਤਾ ਹੈ ਜੋ ਬਰੈਂਪਟਨ ਕੀ ਚੀਜ਼ ਹੈ। ਬਰੈਂਪਟਨ ਉਹ ਸਿਟੀ ਆ ਜਿੱਥੇ ਨਵੇਂ ਜਿਹੜੇ ਆਉਂਦੇ ਆ ਦੇ ਬਿਲਡ ਦੇਅਰ ਲਾਈਫਸ। ਹੁਣ ਜਿਹੜੇ ਮੇਰੇ ਮਾਂ ਪਿਓ ਜਦੋਂ ਉਹ ਆਏ ਕੈਨੇਡਾ ਨੂੰ, they built something out of nothing in this city. ਤੇ we know this is a place where dreams are made. ਪਰ ਇੱਥੇ ਪ੍ਰੋਬਲਮਸ ਵੀ ਬਹੁਤ ਹੈਗੀਆਂ ਐਂਡ we need a council ਜਿਹੜਾ ਸਿਟੀ ਕਾਊਂਸਲ ਜਾ ਕੇ ਸਟਰੋਂਗਲੀ ਬੋਲ ਸਕਦਾ, ਸਟਰੋਂਗਲੀ ਆਪਣਾ ਓਪੀਨੀਅਨਸ ਦੇ ਸਕਦਾ। ਤੇ ਨਾਲੇ ਲੀਗਲ, ਹੁਣ ਜਿਵੇਂ ਮੇਰਾ ਲੀਗਲ ਬੈਕਗਰਾਊਂਡ ਆ, ਆਈ ਨੋ ਹਾਊ ਬਾਈ ਲਾਜ਼ ਵਰਕ, ਆਈ ਨੋ ਹਾਊ ਲਾਜ਼ ਵਰਕ, ਆਈ ਨੋ ਹਾਊ ਲੈਜਿਸਲੇਸ਼ਨਸ ਵਰਕ। ਤੇ ਮੇਰਾ ਪਿਛਲੇ ਹਿਸਟਰੀ ਦਾ ਉਹ ਸਾਰਿਆਂ ਨੂੰ ਪਤਾ ਮੈਂ ਕਿੰਨਾ ਕੰਮ ਕੀਤਾ ਹਰੇਕ ਪੋਲੀਟੀਕਲ ਪਾਰਟੀ ਨਾਲ। ਤੇ ਕੈਂਪੇਨ ਮੈਨੇਜਰ ਵੀ ਰਿਹਾ ਫॉर द ਫੈਡਰਲ ਲਿਬਰਲ ਪਾਰਟੀ। ਪ੍ਰੋਵਿੰਸ਼ਲੀ ਮੈਂ ਜਿਵੇਂ ਪਰਮੀਤ ਸਰਕਾਰੀ ਦਾ ਕੈਂਪੇਨ ਮੈਨੇਜਰ ਸੀ। ਇੱਥੇ ਫੈਡਰਲੀ ਸੋਨੀਆ ਸਿੱਧੂ, ਰਾਜ ਗਰਵਾਲ ਸੀ, ਰੂਬੀ ਸਹੋਤੇ ਨਾਲ ਮੈਂ ਕਾਫੀ ਕੀਤਾ ਸੀ ਉਦੋਂ ਨੋਮੀਨੇਸ਼ਨਸ ਵੱਲ ਤੇ ਜਨਰਲ ਇਲੈਕਸ਼ਨ 'ਚ। ਜਗਮੀਤ ਸਿੰਘ ਦਾ ਜਿਹੜਾ ਲੀਡਰਸ਼ਿਪ ਸੀ, ਆਈ ਵਾਜ਼ ਇਨਵੋਲਵ ਵਿਦ ਦ ਫੀਲਡ ਆਪਰੇਸ਼ਨਸ। ਮੈਂ ਹਰੇਕ ਪਾਰਟੀ ਨਾਲ ਕੰਮ ਕੀਤਾ। ਆਈ ਐਮ ਅ ਬ੍ਰਿਜ ਬਿਲਡਰ, ਆਈ ਵਰਕਡ ਵਿਦ ਐਵਰੀਵਨ। but I also know how to advocate and lobby all levels of government. ਤੇ ਆਪਣੇ ਕਾਉਂਸਲਰਸ ਤੇ ਜਿਹੜਾ ਪਹਿਲਾ ਟਾਈਮ ਹੁੰਦਾ ਸੀ ਕਾਉਂਸਲਰਸ ਦਾ, I think expectations ਦੀ higher ਲੋੜ ਆ ਹੁਣ। We need more from our councillors. Our city is a big city, over 600,000 people now. ਤੇ ਜਿਹੜਾ ਛੋਟਾ ਸ਼ਹਿਰ ਦਾ ਮੈਂਟੈਲਿਟੀ ਆ ਨਾ ਉਹਨੂੰ ਪਾਸੇ ਕਰੀਏ ਹੁਣ and think like a big city and act like a big city. Ji, thank you so much for coming to our studio and discussing about your election platform. We wish you all the very best. Thank you very much. ਸੋ ਐਸੀ ਸਾਡੀ ਖਾਸ ਗੱਲਬਾਤ ਬਰੈਂਪਟਨ ਦੇ ਵਾਰਡ ਨੰਬਰ 7 ਤੇ 8 ਤੋਂ ਸਿਟੀ ਕਾਉਂਸਲਰ ਲਈ ਉਮੀਦਵਾਰ ਜਸਕਰਨ ਸੰਧੂ ਦੇ ਨਾਲ। ਉਮੀਦ ਕਰਦੇ ਹਾਂ ਸਾਡੀ ਇਹ ਖਾਸ ਗੱਲਬਾਤ ਤੁਹਾਨੂੰ ਪਸੰਦ ਆਈ ਹੋਵੇਗੀ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਮੁਲਾਕਾਤ ਹੋਏਗੀ ਅਗਲੇ ਹਫਤੇ ਇੱਕ ਹੋਰ ਨਵੇਂ ਮੁੱਦੇ ਦੇ ਨਾਲ, ਕੁਝ ਨਵੇਂ ਮਹਿਮਾਨਾਂ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।